ਬੇਖੈਰਤ ਬਦਮਾਸ਼ ਦੇ ਦੋ ਹੀ ਅੰਜਾਮ ਹੁੰਦੇ ਨੇ, ਜਾਂ ਕਿਸੇ ਸ਼ਰੀਫ ਆਦਮੀ ਕੋਲੋਂ ਫਾਂਸੀ ਚ ਕਤਲ ਹੋ ਜਾਂਦਾ, ਜਾਂ ਕਾਨੂੰਨ ਦੇ ਹੱਥਾਂ ਕੋਲ। ਅਸਲਾਮ ਅਲੈਕੁਮ ਨਾਜ਼ਰੀਨ, ਮੈਂ ਤਾਰਕ ਸਾਨੀ ਤੇ ਤੁਸੀਂ ਵੇਖ ਰਹੇ ਹੋ ਮੇਰੇ ਯੂਟਿਊਬ ਚੈਨਲ ਰੈਬਰ ਇੰਟਰਟੇਨਮੈਂਟ ਪਲੱਸ। ਬੜੀ ਜ਼ਬਰਦਸਤ ਸੁਲਤਾਰੇ ਦੀ ਫਿਲਮ ਲੈ ਕੇ ਤੁਹਾਡੀ ਖਿਦਮਤ ਵਿੱਚ ਹਾਜ਼ਰ ਹੋ ਰਿਹਾ। ਇਹ ਫਿਲਮ ਯੂਟਿਊਬ 'ਤੇ ਮੌਜੂਦ ਨਹੀਂ ਹੈ, ਔਰ ਨਾਜ਼ਰੀਨ ਇਸ ਫਿਲਮ ਦਾ ਨਾਮ ਹੈ ਗੁੰਡਾ ਗਰਦੀ। 21 ਫਰਵਰੀ 1996 ਬਰੋਜ਼ ਬੁੱਧ ਈਦ ਉਲ ਫਿਤਰ ਦੇ ਮੌਕੇ 'ਤੇ ਰਿਲੀਜ਼ ਹੋਣ ਵਾਲੀ ਇੱਕ ਰੰਗੀਨ ਪੰਜਾਬੀ ਫਿਲਮ ਗੁੰਡਾ ਗਰਦੀ। ਇਸ ਫਿਲਮ ਦਾ ਜਿਹੜਾ ਮੌਜੂ ਹੈ ਐਕਸ਼ਨ, ਲੜਾਈ, ਮਾਰ ਕੁਟਾਈ ਔਰ ਕਤਲੋ ਗਾਰਤ ਪੁਲਿਸ ਮੁਕਾਬਲਾ ਹੈ। ਇਸ ਫਿਲਮ ਦੇ ਅਦਾਕਾਰ ਹਨ ਸੁਲਤਾਨ ਰਾਈ, ਸਾਇਮਾ, ਮੁਸਤਫਾ ਕੁਰੇਸ਼ੀ, ਹਮਾਯੂ ਕੁਰੇਸ਼ੀ, ਸ਼ਫਕਤ ਚੀਮਾ, ਤਨਜ਼ੀਮ ਹਸਨ, ਸਿਦਰਾ ਖਾਨ, ਮੋਹਸਨ ਖਾਨ, ਜਾਵੇਦ ਹਸਨ ਅਤੇ ਬਹਾਰ ਬੇਗਮ। ਇਸ ਫਿਲਮ ਦੇ ਅਦਾਇਤਕਾਰ ਹਨ ਕੁਰਬਾਨ ਅਲੀ, ਇਹਦੇ ਲਿਖਾਰੀ ਨਾਸਰ ਅਦੀਬ, ਇਹਦਾ ਮਿਊਜ਼ਿਕ ਦਿੱਤਾ ਹੈ ਵਜਾਹਤ ਅਤਰੇ ਨੇ ਅਤੇ ਇਹਦੇ ਜਿਹੜੇ ਪ੍ਰੋਡਿਊਸਰ ਹਨ ਉਹ ਸ਼ਾਇਦ ਕੁਰੇਸ਼ੀ ਹਨ। ਨਾਜ਼ਰੀਨ, ਇਸ ਫਿਲਮ ਦਾ ਜਿਹੜਾ ਆਗਾਜ਼ ਹੁੰਦਾ ਹੈ, ਮਲਕ ਜਿਹੜਾ ਹੁੰਦਾ ਹੈ ਅਲਿਆਸ ਕਸ਼ਮੀਰੀ, ਉਹ ਆਪਣੀ ਜਗ੍ਹਾ ਜਿਹੜੀ ਹੁੰਦੀ ਉਹਦੀ ਉਹ ਮਸਜਿਦ 'ਤੇ ਨਾਮ ਕਰਨਾ ਚਾਹੁੰਦਾ, ਔਰ ਮਸਜਿਦ ਦੇ ਜਿਹੜੇ ਮੌਲਵੀ ਸਾਹਿਬ ਹਨ ਉਹਨਾਂ ਦੇ ਹੱਥ ਰਜਿਸਟਰੀ ਦਿੰਦਾ ਕਿ ਇਹ ਜਾ ਕੇ ਤੁਸੀਂ ਅਦਾਲਤ ਕੋਲੋਂ ਇਜਾਜ਼ਤਨਾਮਾ ਲੈ ਕੇ ਇਸ ਜ਼ਮੀਨ ਦੇ ਉੱਤੇ, ਇਸ ਮਕਾਨ ਦੇ ਉੱਤੇ ਤੁਸੀਂ ਆਪਣੀ ਮਸਜਿਦ ਤਾਮੀਰ ਕਰ ਸਕਦੇ ਹੋ। ਮਲਕ ਦਾ ਜਿਹੜਾ ਭਰਾ ਹੁੰਦਾ ਹੈ ਦਾਦੂ, ਉਸਦਾ ਕਰੈਕਟਰ ਅਦਾਕਾਰ ਹਮਾਯੂ ਕੁਰੇਸ਼ੀ ਨੇ ਅਦਾ ਕੀਤਾ ਹੈ, ਉਹ ਇਸ ਚੀਜ਼ ਦੇ ਖਿਲਾਫ ਹੁੰਦਾ ਔਰ ਆ ਕੇ ਮਲਕ ਨੂੰ ਕਤਲ ਕਰ ਦਿੰਦਾ ਹੈ। ਔਰ ਮੌਲਵੀ ਰਜਿਸਟਰੀ ਲੈ ਕੇ ਆਪਣੇ ਘਰ ਜਾਂਦਾ ਔਰ ਘਰ ਦੇ ਉੱਤੇ 4 ਬੱਚੇ ਹੁੰਦੇ ਨੇ, ਉਹਨਾਂ ਬੱਚਿਆਂ ਨੂੰ ਉਹ ਕਹਿੰਦਾ ਹੈ ਕਿ ਇਹ ਰਜਿਸਟਰੀ ਤੁਸੀਂ ਅਦਾਲਤ ਤੱਕ ਪਹੁੰਚਾਉਣੀ ਹੈ ਤਾਂ ਕਿ ਅਦਾਲਤ ਇਜਾਜ਼ਤਨਾਮਾ ਦੇਵੇ ਅਤੇ ਇਸ ਜ਼ਮੀਨ ਉੱਤੇ ਆਪਣੀ ਅਸੀਂ ਮਸਜਿਦ ਤਾਮੀਰ ਕਰੀਏ। ਸ਼ਰਾਫਤ ਨੂੰ ਬਚਾਉਣ ਲਈ ਇਮਾਮ ਪਾਕ ਨੇ 72 ਸਿਰ ਦਿੱਤੇ ਸਨ, ਮਾਂ ਜੇ ਤੇਰੇ 2 ਪੁੱਤਰਾਂ ਦੇ ਸਿਰ ਦਿੱਤਿਆਂ। ਮੌਲਵੀ ਸਾਹਿਬ ਦੇ ਜਿਹੜੇ 4 ਬੱਚੇ ਹਨ ਉਹ ਪਿਛਲੇ ਰਸਤੇ ਤੋਂ ਫਰਾਰ ਹੁੰਦੇ ਨੇ, ਦਾਦੂ ਵੇਖ ਲੈਂਦਾ ਹੈ ਔਰ 4 ਬੱਚਿਆਂ ਨੂੰ ਇੱਕ ਇੱਕ ਕਰਕੇ ਕਤਲ ਕਰ ਦਿੰਦਾ ਹੈ, ਲੇਕਿਨ ਜਿਹੜਾ ਉਹਦਾ ਵੱਡਾ ਬੱਚਾ ਹੁੰਦਾ ਹੈ ਉਹ ਕਤਲ ਹੋਣੇ ਦੇ ਬਾਵਜੂਦ ਜਿਹੜੀ ਰਜਿਸਟਰੀ ਹੁੰਦੀ ਉਹ ਅਦਾਲਤ ਦੇ ਜਿਹੜਾ ਜੱਜ ਸਾਹਿਬ ਹਨ ਉਹਨਾਂ ਤੱਕ ਪਹੁੰਚਾ ਦਿੰਦਾ। ਦਾਦੂ ਦੀ ਜਿਹੜੀ ਸਾਬਕਾ ਮੰਗੇਤਰ ਹੁੰਦੀ ਹੈ ਬਹਾਰ ਬੇਗਮ, ਉਹਦਾ ਜਿਹੜਾ ਕਾਰਲਾ ਹੁੰਦਾ ਉਹਦਾ ਨਾਂ ਜਾਵੇਦ ਹੁੰਦਾ ਹੈ। ਜਾਵੇਦ ਦਾ ਕਿਰਦਾਰ ਜਾਵੇਦ ਹਸਨ ਨੇ ਅਦਾ ਕੀਤਾ ਔਰ ਉਹ ਸਾਬਕਾ ਰੰਜਿਸ਼ ਦੇ ਉੱਤੇ ਦਾਦੂ ਉਹਨੂੰ ਕਤਲ ਕਰ ਦਿੰਦਾ। ਬਹਾਰ ਬੇਗਮ ਦੇ 2 ਪੁੱਤਰ ਹੁੰਦੇ ਨੇ ਜਿਹੜੇ ਅੱਗੇ ਚੱਲ ਕੇ ਸੁਲਤਾਨ ਰਾਈ ਔਰ ਤਨਜ਼ੀਮ ਹਸਨ ਬਣਦੇ ਨੇ। ਸੁਲਤਾਨ ਰਾਈ ਦਾ ਨਾਮ ਨਾਦਰ ਹੁੰਦਾ ਔਰ ਤਨਜ਼ੀਮ ਹਸਨ ਦਾ ਜਿਹੜਾ ਨਾਮ ਹੁੰਦਾ ਹੈ ਹੀਰਾ ਹੁੰਦਾ ਹੈ। ਨਾਦਰ ਜਿਹੜਾ ਹੁੰਦਾ ਇੱਕ ਸ਼ਰੀਫ ਇਨਸਾਨ ਹੁੰਦਾ ਔਰ ਲੜਾਈ ਔਰ ਮਾਰ ਕੁਟਾਈ ਤੋਂ ਪਰਹੇਜ਼ ਕਰਦਾ ਹੈ, ਔਰ ਜਿਹੜਾ ਹੀਰਾ ਹੁੰਦਾ ਹੈ ਹੀਰਾ ਬਦਮਾਸ਼ ਕਿਸਮ ਦਾ ਲੜਾਈ ਮਾਰ ਕੁਟਾਈ ਪਸੰਦ ਕਰਨ ਵਾਲਾ ਬੰਦਾ ਹੁੰਦਾ ਹੈ। ਖੈਰ ਦਾਦੂ ਨੂੰ ਕਤਲ ਦੇ ਇਲਜ਼ਾਮ ਵਿੱਚ 14 ਸਾਲ ਕੈਦ ਹੋ ਜਾਂਦੀ ਹੈ, ਉਹ ਜੇਲ੍ਹ ਚਲਾ ਜਾਂਦਾ ਔਰ ਜਦੋਂ ਜੇਲ੍ਹ ਤੋਂ ਵਾਪਸ ਆਉਂਦਾ ਤਨਜ਼ੀਮ ਹਸਨ ਜਿਹੜਾ ਹੀਰਾ ਹੁੰਦਾ ਉਹ ਆਪਣੇ ਪਿਓ ਦੇ ਕਾਤਲ ਦਾ ਇੰਤਜ਼ਾਰ ਕਰਦਾ ਕਿ ਉਹ ਜਦੋਂ ਜੇਲ੍ਹ ਤੋਂ ਬਾਹਰ ਆਏਗਾ ਅਤੇ ਉਹ ਉਹਨੂੰ ਕਤਲ ਕਰੇਗਾ। ਜਿਹੜਾ ਨਾਦਰ ਹੁੰਦਾ ਉਹ ਇੱਕ ਸ਼ਰੀਫ ਇਨਸਾਨ ਹੁੰਦਾ, ਉਹ ਹੀਰੇ ਨੂੰ ਮਨਾ ਕਰਦਾ ਕਿ ਤੂੰ ਇਸ ਕਿਸਮ ਦੀ ਕੋਈ ਵੀ ਹਰਕਤ ਨਹੀਂ ਕਰਨੀ ਕਿਉਂਕਿ ਇਸ ਕਤਲ ਦਾ ਭਾਰ ਅਸੀਂ ਚੁੱਕ ਨਹੀਂ ਸਕਦੇ ਹਾਂ। ਖੈਰ ਉਹ ਸਮਝਾ ਬੁਝਾ ਨੇ ਕੋਸ਼ਿਸ਼ ਕਰਦਾ ਹੈ ਲੇਕਿਨ ਹੀਰਾ ਬਾਜ਼ ਨਹੀਂ ਆਉਂਦਾ। ਹੀਰੇ ਨੂੰ ਕਤਲ ਕਰਨ ਵਾਸਤੇ ਜਿਹੜਾ ਦਾਦੂ ਹੁੰਦਾ ਉਹ ਇੱਕ ਕਿਰਾਏ ਦਾ ਕਾਤਲ ਸ਼ੂਕਾ ਜਿਹੜਾ ਹੁੰਦਾ
ਸ਼ੂਕੇ ਨੂੰ ਉਹ ਬਿਆਨਾ ਫੜਾ ਦਿੰਦਾ, ਔਰ ਸ਼ੂਕੇ ਦੀ ਆਦਤ ਹੁੰਦੀ ਹੈ ਕਿ ਕੋਈ ਵੀ ਕੰਮ ਉਹ ਬਿਆਨੇ ਤੋਂ ਬਗੈਰ ਨਹੀਂ ਕਰਦਾ। ਉਹ ਹੀਰੇ ਦੇ ਕਤਲ ਦਾ ਬਿਆਨਾ ਫੜ ਲੈਂਦਾ ਔਰ ਹੀਰੇ ਦੇ ਘਰ ਜਾਂਦਾ ਔਰ ਉਹਦੀ ਮਾਂ ਨੂੰ ਵਾਰਨਿੰਗ ਦੇ ਕੇ ਆਉਂਦਾ ਕਿ ਉਹ ਹੀਰੇ ਨੂੰ ਕਤਲ ਕਰੇਗਾ। ਹੀਰਾ ਲੜਾਈ ਮਾਰ ਕੁਟਾਈ ਕਰਦਾ, ਸੁਲਤਾਨ ਰਹੀ ਨਾਦਰ ਆਉਂਦਾ ਔਰ ਉਹਨੂੰ ਸਮਝਾ ਦਿੰਦਾ, ਉਹਦੇ ਪੈਰ ਪਕੜ ਲੈਂਦਾ। ਜਿਹੜਾ ਨਾਦਰ ਆਉਂਦਾ ਉਹ ਹੀਰੇ ਦੇ ਪੈਰ ਪਕੜ ਲੈਂਦਾ ਔਰ ਪੈਰ ਪਕੜ ਕੇ ਉਸਨੂੰ ਕਾਇਲ ਕਰ ਲੈਂਦਾ ਕਿ ਅੱਜ ਤੋਂ ਬਾਅਦ ਉਹ ਬਦਮਾਸ਼ੀ ਨਹੀਂ ਕਰੇਗਾ। ਹੀਰਾ ਆਪਣੇ ਭਰਾ ਦੀ ਵਜ੍ਹਾ ਤੋਂ ਬਦਮਾਸ਼ੀ ਛੋੜ ਕੇ ਇੱਕ ਸ਼ਰੀਫ ਇਨਸਾਨ ਬਣ ਜਾਂਦਾ। ਹੀਰਾ ਦਾਦੂ ਦੀ ਧੀ ਨਾਲ ਪਿਆਰ ਕਰਦਾ, ਜਦੋਂ ਦਾਦੂ ਨੂੰ ਪਤਾ ਚੱਲਦਾ ਅਤੇ ਉਹਦੇ ਦਾਦੂ ਅਤੇ ਦਾਦੂ 'ਤੇ ਜਿਹੜੇ ਬੰਦੇ ਆਉਂਦੇ ਨੇ ਉਹ ਹੀਰੇ ਨੂੰ ਭਰੇ ਬਾਜ਼ਾਰ ਵਿੱਚ ਕਤਲ ਕਰ ਦਿੰਦੇ ਨੇ, ਕਿਉਂਕਿ ਹੀਰੇ ਨੇ ਕਸਮ ਖਾਈ ਹੁੰਦੀ ਹੈ ਕਿ ਉਹ ਬਦਮਾਸ਼ੀ ਨਹੀਂ ਕਰੇਗਾ, ਉਹ ਉਹਨਾਂ ਉੱਤੇ ਹੱਥ ਨਹੀਂ ਚੁੱਕਦਾ ਜਦੋਂ ਲਾਸ਼ ਜਿਹੜਾ ਨਾ ਘਰ ਪੁੱਜਦੀ ਹੈ। ਇਸ ਤੋਂ ਪਹਿਲਾਂ ਜਿਹੜਾ ਜਦੋਂ ਨਾਦਰ ਨੂੰ ਦਾਦੂ ਦੇ ਇਰਾਦਿਆਂ ਦਾ ਇਲਮ ਹੁੰਦਾ ਔਰ ਦਾਦੂ ਦੇ ਘਰ ਜਾਂਦਾ ਔਰ ਉਸਨੂੰ ਵਾਰਨਿੰਗ ਦਿੰਦਾ ਕਿ ਅਗਰ ਤੂੰ ਕੋਈ ਐਸੀ ਹਰਕਤ ਕੀਤੀ ਤਾਂ ਉਸ ਤੋਂ ਬਾਅਦ ਜਿਹੜਾ ਨਾਦਰ ਹੋਏਗਾ ਉਹ ਐਸਾ ਇੰਤਕਾਮ ਲਏਗਾ ਕਿ ਤੇਰੇ 7 ਨਸਲਾਂ ਵੀ ਯਾਦ ਕਰਨਗੀਆਂ। ਹਰ ਹੀਰਾ ਕਤਲ ਹੋ ਜਾਂਦਾ ਹੈ ਔਰ ਦਾਦੂ ਜਿਹੜਾ ਹੀਰੇ ਨੂੰ ਕਤਲ ਕਰ ਦਿੰਦਾ। ਸ਼ੂਕਾ ਦੁਸ਼ਮਣਾਂ ਦੀ ਤਲਾਸ਼ ਜਾਂਦਾ ਔਰ ਹੀਰੇ ਨੂੰ ਲੱਭ ਰਿਹਾ ਹੁੰਦਾ, ਲੇਕਿਨ ਜਦੋਂ ਉਹਨੂੰ ਪਤਾ ਚੱਲਦਾ ਕਿ ਦਾਦੂ ਨੇ ਹੀਰੇ ਨੂੰ ਕਤਲ ਕਰ ਦਿੱਤਾ ਅਤੇ ਉਹ ਨਾਦਰ ਦਾ ਬਿਆਨਾ ਪਕੜ ਲੈਂਦਾ। ਨਾਦਰ ਚੁੱਕੇ ਕਾਤਲਾਂ ਦੀ ਤਲਾਸ਼ ਚਾਹੁੰਦਾ ਔਰ ਉਹ ਇੰਤਕਾਮ ਬਣ ਜਾਂਦਾ। ਇਸ ਫਿਲਮ ਦੇ ਅੰਦਰ ਅਦਾਕਾਰ ਸੈਮਾ ਨੇ ਇੱਕ ਰੂਟੀਨ ਦਾ ਕੰਮ ਕੀਤਾ, 2-4 ਗਾਣੇ ਕੀਤੇ ਨੇ। ਜਿਸ ਤਰ੍ਹਾਂ ਆਮ ਫਿਲਮਾਂ 'ਚ ਵਿਅਕਤੀ ਹੋਏਗੀ, ਇੱਕ ਫਰਾਡਨ ਲੜਕੀ ਹੁੰਦੀ ਹੈ, ਲੋਕਾਂ ਨਾਲ ਧੋਖੇ ਕਰਦੀ ਹੈ, ਫਰਾਡ ਕਰਦੀ ਹੈ, ਪਕੜੀ ਜਾਂਦੀ ਹੈ, ਇਹ ਕਰਦੀ ਹੈ, ਉਹ ਕਰਦੀ ਹੈ। ਫੁੱਲਾ ਲਿਆ, ਮੈਨੂੰ ਰਸਤਾ ਦੇ ਦਿਓ, ਕਿਤੇ ਨਾ ਵੇਖ ਕੇ ਮੈਂ ਤੈਨੂੰ ਮਲਕ ਦਾਦੂ ਦਾ ਰਿਸ਼ਤੇਦਾਰ ਸਮਝ ਕੇ ਉਹਦੇ ਤੋਂ ਪਹਿਲਾਂ। ਸੈਮਾ ਨੇ ਸੇਮ ਇਸੇ ਤਰ੍ਹਾਂ ਦਾ ਕਰੈਕਟਰ ਅਦਾ ਕੀਤਾ ਔਰ ਉਹ ਸੁਲਤਾਨ ਰਹੀ ਦੇ ਨਾਲ ਪਿਆਰ ਕਰਦੀ ਹੈ, ਸੁਲਤਾਨ ਰਹੀ ਦੇ ਨਾਲ ਵੀ ਮੁਲਾਕਾਤ ਹੁੰਦਾ ਨਹੀਂ, ਅਚਾਨਕ ਉਹਨਾਂ ਦਾ ਪਿਆਰ ਹੋ ਜਾਂਦਾ। ਚੰਦ ਇਸ ਫਿਲਮ ਦੇ ਅੰਦਰ ਨਵੇਂ ਐਕਟਰਾਂ ਨੂੰ ਵੀ ਚਾਂਸ ਦਿੱਤਾ ਗਿਆ ਔਰ ਇਸ ਫਿਲਮ ਦੇ ਅੰਦਰ ਅਦਾਕਾਰ ਮੋਹਸਨ ਖਾਨ ਨੇ ਰਾਜੇ ਦਾ ਕਰੈਕਟਰ ਅਦਾ ਕੀਤਾ, ਜਿਹੜਾ ਕਿ ਕਾਮੇਡੀ, ਫਿੱਕੀ ਕਿਸਮ ਦੀ ਕਾਮੇਡੀ ਉਹਨਾਂ ਨੇ ਕੀਤੀ ਹੈ ਔਰ ਉਹ ਮਾਰ ਖਾਂਦੇ ਹਰ ਬੰਦੇ ਕੋਲ ਔਰ ਮਾਰ ਖਾ ਕੇ ਹਸਪੀਟਲ ਜਾਣਾ ਚਾਹੁੰਦਾ, ਕਿਉਂਕਿ ਜਿਸ ਲੜਕੀ ਨਾਲ ਉਹ ਪਿਆਰ ਕਰਦਾ ਉਹ ਡਾਕਟਰ ਹੁੰਦੀ ਹੈ ਅਤੇ ਵਾਰ ਵਾਰ ਮਾਰ ਖਾ ਕੇ ਮੋਹਸਨ ਖਾਨ ਜਿਹੜਾ ਨਾ ਹਸਪਤਾਲ ਹੀ ਜਾਂਦਾ। ਜਿਸ ਤਰ੍ਹਾਂ ਆਹ ਤੁਸੀਂ ਆਮ ਫਿਲਮਾਂ ਵੇਖਿਆ ਹੋਏਗਾ, ਗੁੰਡਿਆਂ ਨੂੰ ਪੈਸੇ ਦੇ ਕੇ ਉਹ ਛੇੜਦਾ ਵੇ, ਉਹ ਆ ਕੇ ਮਾਰਦਾ ਹੈ, ਮਾਰ ਕੇ ਉਹਨਾਂ ਨੂੰ ਨਸਾ ਦਿੰਦਾ, ਉਹ ਨਸ ਜਾਂਦੇ ਨੇ, ਉਹ ਜ਼ਖਮੀ ਹੋ ਜਾਂਦੇ ਨੇ ਅਤੇ ਇਸ ਤਰ੍ਹਾਂ ਉਹ ਲੜਕੀ ਉਹਦੇ ਨਾਲ ਪਿਆਰ ਕਰਨ ਲੱਗਦੀ ਹੈ, ਉਹ ਗਾਣਾ ਵੀ ਕਰਦੇ ਨੇ। ਉਸ ਤੋਂ ਬਾਅਦ ਮੋਹਸਨ ਖਾਨ ਉਹਨਾਂ ਗੁੰਡਿਆਂ ਨੂੰ ਦਾਸਤਾਨ ਸੁਣਾ ਰਿਹਾ ਹੁੰਦਾ ਅਤੇ ਉਹ ਲੜਕੀ ਵੇਖ ਲੈਂਦੀ, ਉਹ ਲੜਕੀ ਸੁਣ ਲੈਂਦੀ ਹੈ, ਉਹਦੇ ਨਾਲ ਨਫ਼ਰਤ ਕਰਦੀ ਹੈ, ਤੱਫੜ ਮਾਰਦੀ ਹੈ। ਉਸ ਤੋਂ ਬਾਅਦ ਇੱਕ ਮੌਕਾ ਐਸਾ ਆਉਂਦਾ ਕਿ ਬਾਕੀ ਗੁੰਡੇ ਆ ਜਾਂਦੇ ਨੇ, ਉਹਨਾਂ ਕੋਲ ਜਾਨ ਛੁੜਾਉਂਦੇ ਨੇ, ਆਪਸ ਹੀ ਪਿਆਰ ਕਰਦੀ ਹੈ ਅਤੇ ਉਹਨਾਂ ਨੂੰ ਮਾਫ਼ ਕਰ ਦਿੰਦੀ। ਹੀਰੇ ਦੇ ਕਤਲ ਤੋਂ ਬਾਅਦ ਨਾਦਰ ਜਿਹੜਾ ਹੁੰਦਾ ਉਹ ਇੰਤਕਾਮ ਬਣ ਜਾਂਦਾ ਔਰ ਆਪਣੇ ਜਿਹੜੇ ਭਰਾ ਦੇ ਸਾਰੇ ਕਾਤਲ ਹੁੰਦੇ ਨੇ ਉਹਨਾਂ ਨੂੰ ਵਾਰੀ ਵਾਰੀ ਉਹ ਕਤਲ ਕਰਦਾ। ਇੱਧਰ ਜਿਹੜਾ ਸ਼ੂਕਾ ਹੁੰਦਾ ਉਹ ਹੀਰੇ ਦੇ ਭਰਾ ਨਾਦਰ ਦੇ ਪਿੱਛੇ ਲੱਗਿਆ ਹੁੰਦਾ, ਕਿਉਂਕਿ ਉਹਨੇ ਦਾਦੂ ਕੋਲੋਂ ਬਿਆਨਾ ਫੜਿਆ ਹੁੰਦਾ। ਆਖਰ ਉਹਨਾਂ ਦੀ ਆਪਸ 'ਚ ਮੁਲਾਕਾਤ ਹੋ ਜਾਂਦੀ ਹੈ ਔਰ ਆਪਸ 'ਚ ਇੱਕ ਦੂਸਰੇ ਨਾਲ ਲੜਦੇ ਨੇ ਔਰ ਇਸ ਦੌਰਾਨ ਜਿਹੜਾ ਨਾਦਰ ਹੈ ਉਸਨੂੰ ਸ਼ੂਕਾ ਜ਼ਖਮੀ ਕਰ ਦਿੰਦਾ ਔਰ ਨਾਦਰ ਹਸਪਤਾਲ ਚਲਾ ਜਾਂਦਾ। ਉਸ ਤਰ੍ਹਾਂ ਰੂਟੀਨ ਦੀ ਜਿਹੜਾ ਸੈਮਾ ਆਉਂਦੀ ਔਰ ਰੂਟੀਨ ਦੀ ਇੱਕ ਜਿਹੜਾ ਨਾ ਡਾਂਸ ਕਰਦੀ ਹੈ, ਉਹ ਡਾਂਸ ਕਰਕੇ ਰਿਕੁਐਸਟ ਕਰਦੀ ਹੈ ਅਤੇ ਹੀਰਾ ਜਿਹੜਾ ਨਾ ਠੀਕ ਹੋ ਜਾਂਦਾ। ਮਸਜਿਦ ਦਾ ਜਿਹੜਾ ਮੌਲਵੀ ਹੁੰਦਾ ਜਿਹਦੇ ਆ ਰਜਿਸਟਰੀ ਲੱਗੀ ਹੁੰਦੀ ਹੈ,
ਉਹ ਛੋਕੇ ਤੇ ਨਾਦਰ ਨੂੰ ਪਕੜ ਕੇ ਉਸ ਮਕਾਨ ਦੇ ਸਾਹਮਣੇ ਲੈ ਕੇ ਚਲਾ ਜਾਂਦਾ। ਕਹਿੰਦਾ ਇੱਥੇ ਮੈਂ ਮਸਜਿਦ ਬਣਾਉਣਾ ਚਾਹੁੰਦਾ, ਲੇਕਿਨ ਅੱਜ ਤੱਕ ਮੈਂ ਇਸ ਇਰਾਦੇ 'ਚ ਜਿਹੜਾ ਨਾ ਕਾਮਯਾਬ ਨਹੀਂ ਹੋ ਸਕਿਆ। ਖੈਰ ਸ਼ੁਕਾ ਅਤੇ ਨਾਦਰ ਜਿਹੜਾ ਨਾ ਮਿਲ ਕੇ ਕਹਿੰਦੇ ਮੌਲੀ ਸਾਹਿਬ ਤੁਸੀਂ ਇਸ ਜਗ੍ਹਾ ਅਜ਼ਾਨ ਦਿਓ। ਉਹ ਅਜ਼ਾਨ ਦੇਣਾ ਸ਼ੁਰੂ ਕਰਦਾ, ਦਾਦੂ ਆ ਜਾਂਦਾ ਔਰ ਆ ਕੇ ਮੌਲਵੀ ਸਾਹਿਬ ਨੂੰ ਕਤਲ ਕਰ ਦਿੰਦਾ। ਜਿਹੜਾ ਨਾਦਰ ਹੁੰਦਾ ਉਹ ਅਜ਼ਾਨ ਉੱਥੋਂ ਹੀ ਸ਼ੁਰੂ ਕਰਦਾ ਜਿੱਥੋਂ ਮੌਲਵੀ ਸਾਹਿਬ ਨੇ ਛੋੜੀ ਹੁੰਦੀ ਹੈ। ਖੈਰ ਸ਼ੁਕਾ ਅਤੇ ਨਾਦਰ ਮਿਲ ਕੇ ਦੁਸ਼ਮਣਾਂ ਨੂੰ ਮਾਰ ਦਿੰਦੇ ਨੇ। ਨਾਜ਼ਰੀਨ ਇਹ ਇੱਕ ਫਰਮੂਲਾ ਟਾਈਪ ਫਿਲਮ ਸੀ, ਜਿਸ ਤਰ੍ਹਾਂ ਕਿ ਉਸ ਦੌਰ ਹੀ ਤੁਸੀਂ ਦੇਖਿਆ ਅੱਗੇ ਫਿਲਮਾਂ ਚੱਲ ਰਹੀਆਂ ਹੁੰਦੀਆਂ ਸਨ, ਕਤਲੋ ਗਾਰਤ ਹੁੰਦੀ ਸੀ, ਇੰਤਕਾਮ ਹੁੰਦਾ ਸੀ। ਔਰ ਸੁਲਤਾਰੇ ਨੂੰ ਸਿਰਫ ਇਸ ਵਾਸਤੇ ਲਿੱਤਾ ਜਾਂਦਾ ਸੀ ਤਾਂ ਕਿ ਮਾਰਕੀਟ ਵੈਲਿਊ ਉਸ ਫਿਲਮ ਦੀ ਬਣ ਸਕੇ ਔਰ ਇਸ ਫਿਲਮ ਨੂੰ ਜਿਹੜਾ ਨਾ ਖਰੀਦ ਸਕਣ ਡਿਸਟ੍ਰੀਬਿਊਟਰ। ਚੰਦ ਇੱਕ ਨਵੇਂ ਐਕਟਰਾਂ ਨੂੰ ਵੀ ਕੋਸ਼ਿਸ਼ ਕੀਤੀ ਗਈ ਹੈ, ਉਹਨਾਂ ਨੂੰ ਅਜ਼ਮਾਇਆ ਗਿਆ ਹੈ, ਲੇਕਿਨ ਕੋਈ ਮਿਆਰੀ ਐਕਟਿੰਗ ਦਾ ਮੁਜ਼ਾਹਰਾ ਨਹੀਂ ਕਰ ਸਕੇ। ਤੋ ਨਾਜ਼ਰੀਨ ਅਗਰ ਇਹ ਫਿਲਮ ਵੀ ਜਿਹੜੀ ਹੈ ਨਾ, ਇਹ ਫਿਲਮ ਵੀ ਯੂਟਿਊਬ 'ਤੇ ਮੌਜੂਦ ਨਹੀਂ ਹੈ। ਇਹ ਫਿਲਮ ਅਗਰ ਤੁਸੀਂ ਦੇਖਣਾ ਚਾਹੋ ਤਾਂ ਤੁਸੀਂ ਡੇਲੀ ਮੋਸ਼ਨ 'ਤੇ ਜਾ ਕੇ ਇਹ ਫਿਲਮ ਵੇਖ ਸਕਦੇ ਹੋ। ਅਗਰ ਤੁਹਾਨੂੰ ਮੇਰੀ ਮਾਲੂਮਾਤ ਅੱਛੀ ਲੱਗੀ ਹੋਵੇ ਮੇਰੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਅਤੇ ਸ਼ੇਅਰ ਕਰੋ। ਅਤੇ ਨੈਕਸਟ ਵੀਡੀਓ ਤੱਕ ਰੱਬ ਰਾਖਾ।